ਲਓ ਜੀ ਅੱਜ ਆਪਣੇ ਲਗਾ ਐਸਐਸ ਮੋਟਰਸਾਈਕਲ ਆਇਆ ਸੀ ਰਿਪੇਅਰ ਹੋਣ ਵਾਸਤੇ। ਮੋਟਰਸਾਈਕਲ ਦਾ ਇੰਜਨ ਲਗਭਗ 6 ਮਹੀਨੇ ਪਹਿਲਾਂ ਹੋਇਆ ਪਰ ਮੋਟਰਸਾਈਕਲ ਦਬਦਾ ਬਹੁਤ ਸੀ। ਅੱਜ ਚੈੱਕ ਕਰੋ ਜੀ ਕਲੱਚ ਕੁਆਲਿਟੀ ਢਿੱਲਾ, ਰਾਵੜਾ ਢਿੱਲਾ ਜੀ। ਤੁਹਾਨੂੰ ਪਲੇਟਾਂ ਦਿਖਾਉਣਾ, ਕਲੱਚ ਪਲੇਟਾਂ ਅੱਜ ਹੱਬਾਂ ਵੀ ਖਤਮ ਨੇ। ਚੈੱਕ ਕਰੋ ਜੀ ਕਲੱਚ ਪਲੇਟਾਂ, ਜ਼ੂਮ ਕਰ ਦੇਵੇ ਜਰਾ। ਸਹੀ ਕਰਦੇ ਨੂੰ ਓਕੇ, ਰਿਪੋਰਟ ਤਿਆਰ ਆ।